ਸਤਨਾਮ ਸਿੰਘ ਚੈਨਲ ਦੇਖ ਰਹੇ ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰਾ ਵੀਡੀਓ ਵੇਖਣ ਦੇ ਨਾਲ ਨਾਲ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਦਬਾ ਕੇ ਸਬਸਕ੍ਰਾਈਬ ਕਰ ਲਓ, ਨਾਲ ਹੀ ਨੋਟੀਫਿਕੇਸ਼ਨ ਵਾਲੀ ਬੈਲ ਦਬਾ ਕੇ ਨੋਟੀਫਿਕੇਸ਼ਨ ਔਨ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਬਾਰੇ ਜਲਦੀ ਤੋਂ ਜਲਦੀ ਜਾਣਕਾਰੀ ਮਿਲ ਸਕੇ। ਇਹ ਹੈਗਾ ਜੀ ਇੱਕ JVC ਦਾ ਐਂਪਲੀਫਾਇਰ 2 ਚੈਨਲ ਐਂਪ। ਕੰਡੀਸ਼ਨ ਇਹਦੀ ਕਾफ़ी ख़राब हो चुकी है। देखो तुसीं ਇਹਦੇ ਵਿੱਚ ਮੇਰੇ ਵੀਰ ਦੀ ਆਵਾਜ਼ ਰਹੀ ਸੁਣੋ। ਲੋ ਵੀ ਵੇਖੋ ਕਿਹੜਾ ਐਂਪ ਦਾ ਕੀ ਹਾਲ ਆ। ਤੇਲ ਡਲ ਡਲ ਖਤਮ ਹੋਇਆ ਪਿਆ। ਤੇ ਹੁਣ ਸਾਡੇ ਬਾਈ ਦੀ ਮਿਹਨਤ ਤੋਂ ਬਾਅਦ ਵੇਖਿਆ ਜੋ ਵੀ ਇਹਦੇ ਤੇ ਕੀ ਰੰਗ ਆਉਂਦਾ। ਲਓ ਜੀ, ਉਸ ਤੋਂ ਬਾਅਦ ਆਪਾਂ ਕੀ ਇਹਨੂੰ ਪੈਟਰੋਲ ਨਾਲ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ। ਥਿਨਰ ਵੀ ਵਰਤ ਸਕਦੇ ਆ, ਤੁਸੀਂ ਪੈਟਰੋਲ ਵੀ ਵਰਤ ਸਕਦੇ ਆ। ਹੁਣ ਇਹਦੇ 'ਚ ਕੀ ਆ, ਜਿਹੜੀਆਂ ਆਡੀਓ ਵਾਲੀਆਂ ਪਿੰਨਾਂ ਉਹ ਟੁੱਟੀਆਂ ਵੀ ਆ। ਕਈ ਵੀਰ ਮੇਰੇ ਸੌਕਟ ਬਦਲਦੇ, ਸੌਕਟ ਬਦਲਣ ਦੀ ਕੋਈ ਲੋੜ ਨਹੀਂ। ਕੋਈ ਲਾਈਨਰ ਪੇਚਕਸ ਬਰੀਕ ਵਾਲਾ ਜਿਹੜਾ ਹੁੰਦਾ ਉਹਨੂੰ ਕਾਫੀ ਨਾਲ ਹੀਟ ਕਰਕੇ ਜਾਣੀ ਕਿ ਸਾਈਡ ਤੋਂ ਲਗਾ ਕੇ, ਜਿਵੇਂ ਮੈਂ ਲਗਾ ਰਿਹਾ, ਆਪਾਂ ਪੈਨ ਦੇ ਵਿੱਚ ਖਵੋ ਲੈਣਾ। ਥੋੜ੍ਹਾ ਜਿਹਾ ਠੰਡਾ ਹੋਣ ਦੇਣਾ। ਠੰਡਾ ਹੋਣ ਤੋਂ ਬਾਅਦ ਹੌਲੀ ਹੌਲੀ ਗੇੜ ਕੇ ਤੁਸੀਂ ਬੈਕ ਖਿੱਚ ਸਕਦੇ ਆ। ਤੁਸੀਂ ਦੇਖੋਗੇ ਕਿ ਨਾਲ ਹੀ ਬਾਹਰ ਆ ਜਾਊਗਾ। ਇਹ ਦੇਖੋ, ਇਸੇ ਤਰ੍ਹਾਂ ਹੀ ਦੂਸਰੀ ਆ, ਉਹ ਵੀ ਆਪਾਂ ਬਾਹਰ ਕਰ ਲਾਂਗੇ। ਬਸ ਇਹਨਾਂ ਧਿਆਨ ਰੱਖਣਾ, ਜਦੋਂ ਪੇਚਕਸ ਖੁੱਭ ਜੇ ਧਿਆਨ ਨਾਲ ਸਾਈਡ 'ਤੇ ਨਾ ਲੱਗੇ, ਕਾਵੀਆ ਵੀ ਸਾਈਡ 'ਤੇ ਨਾ ਲੱਗੇ। ਅਤੇ ਇੱਕ ਥੋੜ੍ਹਾ ਜਿਹਾ ਠੰਡਾ ਹੋ ਜਾਣ ਦੇਣਾ ਜਦੋਂ ਆਪਾਂ ਵਾਪਸ ਖਿੱਚਣਾ ਇਹਨੂੰ, ਨਹੀਂ ਤਾਂ ਫਿਰ ਇਕੱਲਾ ਪੇਚਕਸ ਆ ਜਾਂਦਾ, ਕਿਉਂ ਗਰਮ ਹੁੰਦਾ। ਜਦੋਂ ਠੰਡਾ ਹੋ ਗਿਆ ਉਦੋਂ ਇਹ ਬਾਹਰ ਆਊਗਾ, ਨਾਲ ਹੀ ਆ ਜੂਗੀ। ਤੁਹਾਡੇ ਸਾਹਮਣੇ ਦੇਖੋ, ਪਹਿਲਾਂ ਆਪਾਂ 1 ਨੰਬਰ 'ਚੋਂ ਕੱਢੀ, ਹੁਣ ਆਪਾਂ 2 ਨੰਬਰ 'ਚੋਂ ਕੱਢ ਰਹੇ ਹਾਂ। ਆ ਲਓ ਜੀ, ਨੰਬਰ 9 ਹੋ ਗਿਆ ਜੀ। ਹੁਣ ਆਪਾਂ ਇਹਨੂੰ ਦੀ ਜਿਹੜੀ ਹੈਗੀ ਆ ਬਾਡੀ ਉਹਦੇ ਵਿੱਚ ਫਿੱਟ ਕਰ ਦਾਂਗੇ। ਇਹ ਲਓ, ਇੱਥੇ ਆਪਾਂ ਪੇਸਟ ਜ਼ਰੂਰ ਲਗਾ ਦੇਣੀ ਆ, ਹੀਟਸਿੰਕ ਪੇਸਟ। ਇਹਦਾ ਕੰਮ ਇਹੀ ਆ, ਜਿਹੜੀ ਕਿ ਸੰਨ ਦੇ ਵਿੱਚ ਜੋ ਗੈਪ ਰਹਿੰਦਾ ਅਲਮੂਨੀਅਮ ਦੇ, ਦੂਸਰੇ ਪਾਸੇ ਅਲਮੂਨੀਅਮ 'ਚ ਬਾਡੀ 'ਚ, ਉਹਨੂੰ ਖ਼ਤਮ ਕਰ ਦਿੰਦੀ ਆ ਪੇਸਟ। ਹੀਟ ਰੋਟੇਟ ਕਰਦੀ ਆ। ਲਓ ਜੀ, ਇਹ ਨਹੀਂ ਵੀ ਆਪਾਂ ਇਹਨੂੰ ਜ਼ਿਆਦਾ ਮੋਟਾ ਲਾਉਣਾ, ਬਸ ਇਹਦਾ ਕੰਮ ਇਹੀ ਹੈ, ਜਿਹੜਾ ਗੈਪ ਆ ਗੈਪ ਨੂੰ ਖ਼ਤਮ ਕਰ ਦੇਵੇ। ਉਸ ਤੋਂ ਬਾਅਦ ਲਾਉਣ ਤੋਂ ਬਾਅਦ ਪਤਲਾ ਪਤਲਾ ਇਹਨੂੰ ਉਂਗਲਾਂ ਜਾਂ ਕਿਸੇ ਚੀਜ਼ ਨਾਲ ਇਹਨੂੰ ਪੂਰਾ ਸੈੱਟ ਕਰ ਦਿਓ। ਲਓ ਜੀ, ਹੁਣ ਇਹਦੇ ਆਪਾਂ ਸਾਰੇ ਪੇਚ ਲਾ ਕੇ ਉਹਨੂੰ ਫਿੱਟ ਕਰ ਦਾਂਗੇ। ਬਹੁਤ ਹੀ ਵਧੀਆ ਫਿਟਿੰਗ ਹੈਗੀ ਆ, ਵੀ ਆਪਾਂ ਇਹਨੂੰ ਨਾ ਤਾਂ ਸਲਾਹ ਹੀ ਰਹੇ ਹਾਂ ਅਤੇ ਨਾ ਕੋਈ ਨਿੰਦ ਹੀ ਰਹੇ ਹਾਂ। ਆਪਣਾ ਕਿਸੇ ਕੰਪਨੀ ਨਾਲ ਕੋਈ ਨਿੰਦਣ ਜਾਂ ਸਲਾਹੁਣ ਦਾ ਕੋਈ ਨਹੀਂ ਗਾ। ਇਹਦੇ ਦੇਖੋ ਨਾ ਟਾਈਟ ਹੋ ਗਿਆ। ਹੁਣ ਆਪਾਂ ਇਹ ਟਾਪਾ ਵੀ ਲਾਈ ਦਿੰਦੇ ਹਾਂ, ਤੁਹਾਨੂੰ ਇਹ ਚਲਾ ਕੇ ਦਿਖਾ ਦਿੰਦੇ ਹਾਂ। ਤਾਰਾਂ ਤਾਂ ਬੜੀਆਂ ਸਪਲਾਈ ਤਾਂ ਪਹਿਲਾਂ ਵੀ ਆਈ ਜਾਂਦੀ ਇਹਨੂੰ ਦੇਖ ਕੇ ਆਪਾਂ। ਇਹ ਦੇਖੋ ਔਨ ਹੋ ਗਿਆ ਜੀ, ਗ੍ਰੀਨ ਹੋ ਗਿਆ ਸਿਗਨਲ।